हेलो स्टूडेंट्स, वेलकम यू ऑल ऑन सीबीएसई शिक्षा ऑनलाइन प्लेटफॉर्म। स्टूडेंट्स, पंजाब कोऑपरेटिव बैंक की नोटिफिकेशन आउट हो चुकी है। इस तो इलावा कुछ अदर डिपार्टमेंट जिमें पुड्डा वगैरह है, पुड्डा ਦੀ ਵੀ ਨੋਟੀਫਿਕੇਸ਼ਨ ਆਊਟ ਹੋ ਚੁੱਕੀ ਹੈ। ਤਾਂ ਆਪਾਂ ਗੱਲ ਕਰਾਂਗੇ ਕੀ ਕੁਛ ਹੈਗਾ ਨੋਟੀਫਿਕੇਸ਼ਨ ਵਿੱਚ, ਕੀ एलिजिबिलिटी है, की एग्जाम क्राइटेरिया, टाइपिंग होनी कि नहीं होनी, ये सारिया चीज़ां आप डिस्कस करांगे। ठीक है राजी। जो PSSB दे वल्लों 917 क्लैरिकल दी वैकेंसी दी एक नोटिफिकेशन आउट की गई ना, उस दे विच उन्होंने एक वखरा कॉलम बना के अपना पंजाब कोऑपरेटिव बैंक एंड पुड्डा वगैरह की नोटिफिकेशन भी स्पैशल तौर पर मैंशन की हुई है। जिवें कि सब तो पहला इन्होंने अपने आप देखिए तो साइंस तकनीकी ਅਤੇ वातावरण विभाग ਦੇ ਵਿੱਚ ਵੀ ਇਹਨਾਂ ਨੇ ਰਿਕੁਆਇਰਮੈਂਟ ਮੰਗੀ ਹੋਈ ਹੈ। ਇਸ ਤੋਂ ਇਲਾਵਾ ਦਫ਼ਤਰ ਜਿਹੜਾ ਹੈਗਾ ਆਪਣਾ ਸਿੱਖਿਆ ਵਿਭਾਗ ਦੇ ਵਿੱਚ ਵੀ ਇਹਨਾਂ ਨੇ ਰਿਕੁਆਇਰਮੈਂਟ ਮੰਗੀ ਹੋਈ ਹੈ। ਉਸ ਤੋਂ ਇਲਾਵਾ ਪੁੱਡਾ ਦੇ ਵਿੱਚ ਪੰਜਾਬ ਸ਼ਹਿਰੀ ਯੋਜਨਾਬੰਦੀ ਵਿਕਾਸ ਅਥਾਰਟੀ ਮੀਨਸ ਪੁੱਡਾ ਦੀ ਵੀ ਇਹਨਾਂ ਨੋਟੀਫਿਕੇਸ਼ਨ ਦੇ ਵਿੱਚ ਡਿਮਾਂਡ ਮੰਗੀ ਹੋਈ ਹੈ। ਇਸ ਤੋਂ ਇਲਾਵਾ ਪੰਜਾਬ ਰਾਜ ਸਹਿਕਾਰੀ ਬੈਂਕ ਲਿਮਟਿਡ ਮੀਨਸ ਪੰਜਾਬ ਕੋਆਪਰੇਟਿਵ ਬੈਂਕ ਦੇ ਵਿੱਚ ਵੀ ਇਹਨਾਂ ਨੇ ਡਿਪਾਰਟਮੈਂਟ ਦੇ ਵਿੱਚ ਰਿਕੁਆਇਰਮੈਂਟ ਮੰਗੀ ਹੋਈ, ਜਿਹਦੇ ਵਿੱਚ ਜਰਨਲ ਦੀਆਂ 200 ਵੈਕੈਂਸੀਜ਼ ਨੇ ਨਾ। ਤਾਂ ਇਹ ਸਾਰੀਆਂ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਏਜ ਕ੍ਰਾਈਟੇਰੀਆ। ਏਜ ਕ੍ਰਾਈਟੇਰੀਆ ਕਿੰਨਾ ਰਹਿਣ ਵਾਲਾ ਰਾਜੇ? ਏਜ ਕ੍ਰਾਈਟੇਰੀਆ ਇੱਥੇ ਰਹਿਣ ਵਾਲਾ 18 ਸਾਲ। ਤੁਹਾਨੂੰ ਸਭ ਨੂੰ ਪਤਾ 18 ਸਾਲ ਪੰਜਾਬ ਦੇ ਵਿੱਚ 18 ਸਾਲ ਦਾ एज क्राइटेरिया रखा जाता है। 18 साल तो लैके अपना 37 साल तक, कितना मिनीमम 18 साल एंड वध तो वध 37 साल तक। ठीक है जी। तो एज क्राइटेरिया तो आप जाने, सब तो पहले इन्होंने कैटेगरी कोड मैंशन किए हुए हैं। उस तो बाद आप एज क्राइटेरिया उपर जाने। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਇੱਥੇ ਕੀ ਦਿੱਤਾ ਹੈ? ਵਿਦਿਅਕ ਯੋਗਤਾ। ਵਿਦਿਅਕ ਯੋਗਤਾ ਦੇ ਵਿੱਚ ਤੁਹਾਡੇ ਕੋਲ ਕਲਰਕ ਦਾ ਜੋ ਵੀ ਹੈ ਆਪਣਾ ਹੈਗਾ, ਜਿਵੇਂ ਪੁੱਡਾ ਦੇ ਵਿੱਚ ਕਲਰਕ ਹੋ ਗਿਆ ਨਾ, ਪੰਜਾਬ ਕੋਆਪਰੇਟਿਵ ਵਿੱਚ ਕਲੈਰੀਕਲ ਦੀ ਵੈਕੈਂਸੀ ਹੋ ਗਈ, ਉਹਨਾਂ ਵਾਸਤੇ ਗ੍ਰੈਜੂਏਸ਼ਨ ਚਾਹੀਦੀ ਹੈ। ਸਭ ਤੋਂ ਪਹਿਲਾਂ ਗ੍ਰੈਜੂਏਸ਼ਨ ਚਾਹੀਦੀ ਹੈ। ਦੂਸਰੀ ਗੱਲ ਕੀ, ਤੁਸੀਂ 120 ਘੰਟਿਆਂ ਦਾ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ ਤੁਹਾਡੇ ਕੋਲ। ਤੀਸਰੀ ਗੱਲ ਕੀ, ਤੁਸੀਂ 10ਵੀਂ ਦੇ ਵਿੱਚ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਇਹਨਾਂ ਸਪੈਸ਼ਲ ਤੌਰ 'ਤੇ ਇਹਨਾਂ ਨੇ ਮੈਂਸ਼ਨ ਕੀਤੀਆਂ ਹੋਈਆਂ। ਠੀਕ ਹੈ। ਉਮਰ ਸੀਮਾ ਕਿੰਨੀ ਰੱਖੀ ਹੈ? 18 ਤੋਂ ਲੈ ਕੇ 37 ਸਾਲ ਰੱਖੀ ਹੈ ਰਾਜੇ। ਇਸ ਤੋਂ ਇਲਾਵਾ ਅਨੁਸੂਚਿਤ ਜਾਤੀਆਂ ਅਤੇ ਪਿਛੜੀ ਸ਼੍ਰੇਣੀਆਂ ਲਈ ਇਹਨਾਂ ਨੇ 42 ਸਾਲ ਦਾ ਏਜ ਕ੍ਰਾਈਟੇਰੀਆ ਰੱਖਿਆ। ਇਸ ਤੋਂ ਇਲਾਵਾ ਰਾਜ ਅਤੇ ਕੇਂਦਰੀ ਕਰਮਚਾਰੀਆਂ ਵਾਸਤੇ ਇਹਨਾਂ ਨੇ 45 ਸਾਲ ਦਾ ਏਜ ਕ੍ਰਾਈਟੇਰੀਆ ਰੱਖਿਆ। ਸੋ ਆਪਾਂ ਗੱਲ ਕਰੀਏ ਤਾਂ ਜੋ PSSB ਨੇ ਇੱਕ ਵਾਅਦਾ ਕੀਤਾ ਸੀ, ਮਾਨ ਸਰਕਾਰ ਨੇ ਵਾਅਦਾ ਕੀਤਾ ਸੀ 15 ਤਰੀਕ ਨੂੰ ਅਸੀਂ ਨੋਟੀਫਿਕੇਸ਼ਨ ਇਸ਼ੂ ਕਰ ਦੇਵਾਂਗੇ, ਤਾਂ ਆਲਮੋਸਟ ਪੂਰਾ ਹੋ ਗਿਆ ਵਾਅਦਾ। ਹੁਣ ਇਹਨਾਂ ਨੇ 3 ਮੰਥ ਬਾਅਦ ਐਗਜ਼ਾਮ ਲੈਣੇ ਸਟਾਰਟ ਕਰ ਦੇਣੇ ਨੇ। ਆਪਣੀ ਤਿਆਰੀ ਖਿੱਚੋ। ਠੀਕ ਹੈ ਜੀ। ਫੀਸ ਕ੍ਰਾਈਟੇਰੀਆ ਉਹੀ ਹੈ 1000 ਰੁਪਏ ਜਰਨਲ ਦਾ ਐਂਡ SC ਐਂਡ ਐਕਸ ਸਰਵਿਸਮੈਨ ਹੋ ਗਏ, ਉਹਨਾਂ ਦਾ 250 ਰੁਪਏ। ਠੀਕ ਹੈ ਜੀ। ਤਾਂ ਇਹੀ ਸਾਰੀ ਨੋਟੀਫਿਕੇਸ਼ਨ ਹੈ। ਤਾਂ ਇਹ ਨੋਟੀਫਿਕੇਸ਼ਨ ਤੁਹਾਨੂੰ ਸਾਡੀ ਐਪ 'ਤੇ ਮਿਲ ਜਾਵੇਗੀ ਰਾਜੇ। ਠੀਕ ਹੈ ਰਾਜੇ। ਤਾਂ ਜੋ ਇਹਨਾਂ ਦਾ ਲਿਖਤੀ ਪੇਪਰ ਹੋਵੇਗਾ, ਲਿਖਤੀ ਪੇਪਰ ਦੇ ਵਿੱਚ 40% ਨੰਬਰ ਲੈਣੇ ਜ਼ਰੂਰੀ ਨੇ ਤਾਂ ਕਿ ਤੁਹਾਨੂੰ ਟਾਈਪਿੰਗ ਟੈਸਟ ਲਿਆ ਜਾਵੇਗਾ। ਪੰਜਾਬ ਕੋਆਪਰੇਟਿਵ ਬੈਂਕ ਵਾਸਤੇ ਸਪੈਸ਼ਲ ਤੌਰ ਤੇ ਟਾਈਪਿੰਗ ਟੈਸਟ ਵੀ ਹੋਵੇਗਾ, ਜਿਸ ਵਿੱਚ ਪੰਜਾਬੀ ਐਂਡ ਇੰਗਲਿਸ਼ ਦੋਨਾਂ ਦੀ ਟਾਈਪਿੰਗ ਲਈ ਜਾਵੇਗੀ। ਠੀਕ ਹੈ। ਇਹ ਸਾਰੀ ਚੀਜ਼ਾਂ ਇਹਨਾਂ ਨੇ ਇੱਥੇ ਮੈਂਸ਼ਨ ਕੀਤੀਆਂ। ਠੀਕ ਹੈ ਰਾਜੇ। ਤਾਂ ਬਾਕੀ ਤੁਸੀਂ ਆਪਣੀ ਤਿਆਰੀ ਖਿੱਚੋ, ਜਿੰਨਾ ਜਲਦੀ ਹੁੰਦਾ ਇੱਕ ਵਧੀਆ ਇੰਸਟੀਟਿਊਟ ਤੋਂ ਆਪਣਾ ਕੋਰਸ ਜੁਆਇਨ ਕਰੋ ਤੇ ਆਪਣਾ ਜੋ ਇੱਕ ਸੁਪਨਾ ਹੈ ਸਰਕਾਰੀ ਨੌਕਰੀ ਲੈਣ ਦਾ, ਉਸ ਨੂੰ ਪੂਰਾ ਕਰੋ। ਓਕੇ, ਥੈਂਕ ਯੂ, ਬੈਸਟ ਆਫ ਲੱਕ।